एक्शन कर लो गे हुण सानू पता ही नहीं सीगा जी कर लांगे घूम के डिग्गिया उहदे इत्थे वज्जिया जोर दी थल्ले और बेहोश हो गया सरदार सीगा जूड़ा रख्या होया सीगा कहिंदे इह डाकू दा रौला करोगे पग मेरे बन्नी काला टिक्का लग्गिया जी फोटो पाई मेरे कोले रौला मुला पा के बाल बूल कटाए फाइनल क्लीयर कीती उदू बाद च मैं फॉर्म भरे इत्थे डिपार्टमेंट ऑफ इंडियन थिएटर दे पटियाले दी दोनों थां ती मेरी एडमिशन नहीं हुई अच्छा जी एक साल होर मेरे बेनती है मेरे फादर नूं लगदा सी वी सिंगिंग मैनूं इक गॉड गिफ्टेड सी जे विलन ना हो फिल्म च लोग गाला किलू कटन गए वो सारे सोचते हैं कि ये गोली मारो इन दो साइड से आप तख्त चलीए रौला जोड़ा है ना कुर्सी का ही रहा है वैसे ऑन स्क्रीन ये चीज़ा मैं बोलनिया नहीं चाहिए ना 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 कंट्रोवर्सी हाँ बदमाश बंदे की गल हो रही है हाँ एक किले के दो किले के बीच पूरा कोठी है कोई अंदर एंटर नहीं पुलिस भी एंटर नहीं कर सकती मैं कंसैप्ट डायलॉग स्क्रीन प्ले टाइटल पहला रजिस्टर करा लैंदा सी सत श्री अकाल जी मैं थोड़ा अपना सत्ती तुम वेख रहे हो चैनल सत रंग के चैनल सत रंग तुम मेरे वक्त वक्री सैलीब्रिटीज़ में देखते रहने हो तो आए दिन बहुत सारिया फिल्म बहुत सारी वैब सीरीज रिलीज़ होंदिया ने तो अज एक बहुत ही अनोखी जी वैब सीरीज रिलीज़ हुई है हाल ही के तीन एपीसोड दे रिलीज़ हो चुके हैं तो एक ऐसी वैब सीरीज़ है जिन्हें कि आते ही एक तख्ता जहा पलट के रखता सोशल मीडिया के सारे पास बहुत तहलका जहाँ मच गया सो तख्तगढ़ जी है वैब सीरीज़ का नाम है सो वो स्टारकास्ट अज साडे नाल मौजूद है सो स्वागत करते हैं पहला फिल्म के हीरो धीरज कुमार सत श्रीकाल जी सत श्रीकाल जी सत श्रीकाल विलन साहब आशीष तुखल जी सत श्रीकाल विलन ने जी सारे सत श्रीकाल सत श्रीकाल सारे विलन है जी ते सत श्रीकाल भाई पाली संधु जी थैंक यू वेरी सत श्रीकाल जी की हाल चाल है जी सॉरी थोड़े दा माइक लगया मैं भूल गया सी जी लगया लगया की हाल चाल है जी विलन दा वधिया ते दसो जी बस वधिया केवें निकल रही है लाइफ लाइफ बहुत वधिया जी ते पहला तां बहुत बहुत मुबारकां जी सारेयां नूं बहुत प्यारी एक वैब सीरीज़ बनाई है यह तो पहला तो मैं कहूँगा कि फिल्म हूँ बहुत सारिया रिलीज़ होंदिया तो वैब सीरीज़ बनाने का ही पहला क्यों बने क्योंकि OTT के उत्ते तो हालांकि बहुत रिलीज़ होंगे पर तख्तगढ़ की स्टोरी एड्डी लंबी सी जी फिल्म के पूरी नहीं होनी सी कि तख्तगढ़ मैनू लगता जी एक सीज़न दो सीज़न भी नहीं पूरी होनी क्योंकि करैक्टर इन्ने ने ये 17-18 विलन ने 19 विलन मैं एक छे हीरो ने तो होर बहुत सारिया चीज़ा जिहड़ियां परतां खुलनियां ने और वैसे भी वैब सीरीज का मैं लगता भाजी कि मज़ा ही इस चीज़ चा कि वो एक लंबे प्रोसैस चले आपके किरदारों बहुत बखूबी उन्हों की एक डिटेल दिखा सकते हैं उन्हों की जर्नी क्योंकि फिल्म के एक हों कि 2 घंटे की फिल्म तुम्हें उद्दे खत्म करनी होती तो हूँ वैसे भी OTT का जोड़ा माहौल आपर व्डे व्डे TV ला ले तो घर भी असी इस चीज़ में भी फील करना चाहते होंने कि आप वैब सीरीज देखिए तो वधिया जी माहौल कैंट है जी पाली संधु भीर गल करना चाहूँगा अपने करैक्टर बारे थोड़ा जहा दस दो करैक्टर भीर मेरा ये गुरी नाँ का एक लड़का है उसका करैक्टर उसकी जर्नी इन्नी हैगी है कि मतलब सीधा साधा जहाँ मतलब पूसियां मारने वाला मुंडा उसकी लाइफ में इंजॉय करने वाला है ना तो हौली हौली लाइफ के जिमें तख्तगढ़ ना जो सांझ पैंदी है जिमें जिमें उसके सामने करैक्टर खुलते जाते हैं तो उन्होंने चीज़ों बारे नॉलेज होंगी है फिर तख्तगढ़ का उसकी परसनल लाइफ से किदां दा प्रभाव पैंदा फिर उस बाद जिहड़ी लाइफ चेंज होंगी है सो उस चीज़ से मेरी एक करैक्टर हैगा सारा सो बाकी 3 एपीसोड आ चुके हैं बाकी 2 बाकी ने ते वो तुसी वेख के हुण तुसी डिसाइड करना जी जी तो आशीष दुग्गल साहब नू तुसी हमेशा वेरन वाले पासे नू जाने हो नैगेटिव वाले पासे नू की चक्कर हैगा प्यार नैगेटिविटी मैं कितने नहीं जाता मैनू खिंच लैंदे फड़ के ते मेरी गल दसो हाँ जी कि जे विलन ना होवे फिल्म च फिल्म पूरी किदा होगी हीरो कुटूगा किनू लोग गाला किनू कढ़णगे पता की है जिवें सच झूठ है ना नाल नाल चलदे ना जिवें दोनों जो चीज़ चंगाई बुराई वो दोनों नाल चलदी है तां जाके चीज़ां कंप्लीट होंदियां इवन गड्डी दी बैटरी जे भी एक नैगेटिव लगता एक पॉजिटिव लगता तां करंट बुरा लगता तो विलन वगैरह गुजारा नहीं है मैनू खुशी इस गल दी है कि चलो मैनू इस पासे लोग लाइक कर रहे ने और चंगी गल है असीं तां एक्टर हैं किरदार निभाउणे हुंदे ने ते चंगे किरदार करन मिल रहे हैं तख्तगढ़ च भी नूर साहब ने एक बहुत वधिया किरदार दिता सेंटर करैक्टर उच्च हैगा बंदा जिहड़ा तख्त दे उपर बैठा खून वाले बड़े लगे पिछे देखो सारे जिहड़े मैं कहा ना 19 विलन वो सारे सोचते कि इहदे गोली मारो इहनूं घरों साइड ते आपां तख्त चलीए वैसे भी मैं एक गल दसा आपां पॉलिटिक्स चले जाइए रौला जिहड़ा है ना कुर्सी का ही रहिंदा है ना गद्दी का ही रहिंदा ये अज तो नहीं हैगा
ਇਹ ਪੁਰਾਣਾ ਲੈ ਲਓ, ਸਦੀਆਂ ਤੋਂ ਲੈ ਲਓ, ਉਹ ਰੌਲਾ ਉਹੀ ਰਹਿੰਦਾ। ਅਤੇ ਇਸ ਕਰਕੇ ਨਾ ਇਹ ਜਿਹੜਾ ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਵਿਲਨ ਹੈ ਆਹ ਹੀਰੋ ਹੈ, ਨਾ, ਪੂਰਾ ਸਾਡਾ ਕੰਟੈਂਟ ਜਿਹੜਾ ਹੈ ਉਹ ਮੇਨ ਹੀਰੋ ਉਹੀ ਹੈ, ਬਾਕੀ ਤਾਂ ਮੋਹਰੇ ਹੈਗੇ ਆਸ ਪਾਸ ਗ੍ਰੇ ਕਰੈਕਟਰ ਨੇ। ਅਤੇ ਮੇਰੇ ਖਿਆਲ 'ਚ ਪੰਜਾਬ 'ਚ ਪਹਿਲਾਂ ਇੱਦਾਂ ਦੀ ਵੈਬ ਸੀਰੀਜ਼ ਬਣੀ ਨਹੀਂ, ਅੱਗੇ ਬਹੁਤ ਬਣਨਗੀਆਂ ਕਿਉਂਕਿ ਇਹਨੂੰ ਦੇਖ ਕੇ ਲੋਕ ਬਣਾਉਣਗੇ। ਅਤੇ ਹੁਣ ਆਪਾਂ ਨੈਗੇਟਿਵ ਪੋਜ਼ਿਟਿਵ ਦੀ ਗੱਲ ਛੱਡ ਕੇ ਇਹ ਵੀ ਹੈਗੀ ਹੈ ਨਾ ਕਿ ਇਹ ਜਿਹੜੀ ਵੈਬ ਸੀਰੀਜ਼, ਮਤਲਬ ਪਹਿਲੀ ਵੈਬ ਸੀਰੀਜ਼ ਜਿਹੜੀ ਹਿੰਦੀ ਦੇ ਵਿੱਚ ਵੀ ਲੈਂਗੁਏਜ ਦੇ ਵਿੱਚ ਹੈ ਨਾ ਕਰ ਰਹੇ ਹੋ ਰਿਲੀਜ਼? ਨਹੀਂ, ਉਹਦਾ ਇੱਕ ਕਾਰਨ ਹੈ, ਜਦੋਂ ਪੰਜਾਬੀ ਦੇ ਰਸ਼ ਨੂਰ ਅਤੇ ਮੈਂ ਅਸੀਂ ਕਈ ਬੰਦਿਆਂ ਨੂੰ ਦਿਖਾਏ ਨਾ, ਉਹ ਕਹਿੰਦੇ ਯਾਰ ਇਹ ਕੰਟੈਂਟ ਤੁਹਾਡਾ ਯੂਨੀਵਰਸਲ ਕੰਟੈਂਟ ਹੈ। ਵੈਸੇ ਵੀ ਜਿਹੜੇ ਤਖਤਗੜ੍ਹ ਦੀ ਕਹਾਣੀ ਆ ਉਹ ਪੰਜਾਬ, ਹਰਿਆਣਾ, ਰਾਜਸਥਾਨ ਸਾਰੀ ਲੈਂਗੁਏਜ 3 ਐਪੀਸੋਡ ਆ ਗਏ ਲੋਕਾਂ ਨੇ ਦੇਖ ਲਿੱਤੇ ਹੋਣੇ। ਅਤੇ ਲੋਕਾਂ ਨੇ ਕਿਹਾ ਸਾਨੂੰ, ਕੁਝ ਚੰਗੇ ਬੰਦਿਆਂ ਨੇ ਸਲਾਹ ਦਿੱਤੀ ਕਿ ਯਾਰ ਇਹ ਗੱਲ ਦੂਰ ਤੱਕ ਜਾਣੀ ਚਾਹੀਦੀ ਹੈ, ਇਹ ਤੁਸੀਂ ਇਹਨੂੰ ਹਿੰਦੀ 'ਚ ਡਬ ਕਰੋ ਨਾਲ। ਜੀ, ਇਹ ਵੀ ਹੁੰਦਾ ਭਾਅ ਜੀ ਕਿ ਜਦੋਂ ਆਪਾਂ OTT 'ਤੇ ਅੱਗੇ, OTT 'ਤੇ ਵੀ ਆ ਜਾਊਗੀ, ਦੋ ਪਲੇਟਫਾਰਮ ਆ 'ਤੇ, ਉਹਦੀ ਵੀ ਅਪਡੇਟ ਕਰ ਦਿਆਂਗੇ। ਉਹਦੇ 'ਤੇ ਜਦੋਂ ਵੀ ਆਪਾਂ ਵੈਬ ਸੀਰੀਜ਼ ਦੇਖਦੇ ਹਾਂ, ਆਪਾਂ ਲੈਂਗੁਏਜ ਜ਼ਰੂਰ ਸਿਲੈਕਟ ਕਰਦੇ ਹਾਂ ਕਿ ਕਿਹੜੀ ਕਿਹੜੀ ਲੈਂਗੁਏਜ ਵਿੱਚ ਡੱਬ ਹੋਈ ਆ, ਅਤੇ ਬੰਦਾ ਆਪਦੀ ਜਿਹੜੀ ਕੰਫਰਟ ਜੀ ਜਿਹੜੀ ਲੈਂਗੁਏਜ ਹੁੰਦਾ ਆਪਾਂ ਸਿਲੈਕਟ ਕਰ ਲੈਂਦੇ ਹਾਂ। ਆਪਾਂ ਕੋਈ ਵੀ, ਮੈਨੂੰ ਲੱਗਦਾ ਇੰਗਲਿਸ਼ ਵੈਬ ਸੀਰੀਜ਼ ਆਪਾਂ ਹਿੰਦੀ ਦੇ ਵਿੱਚ ਹਮੇਸ਼ਾ ਸਿਲੈਕਟ ਕਰਦੇ, ਉਹਦੇ ਨਾਲ ਫਿਰ ਦਾਇਰਾ ਚੀਜ਼ਾਂ ਦਾ ਵੱਧ ਜਾਂਦਾ। ਸੋ ਇਹ ਵੀ ਚੀਜ਼ ਸਾਡੇ ਦਿਮਾਗ 'ਚ ਵਿੱਚ ਹੈਗੀ ਸੀ। ਅਤੇ ਹੁਣ ਅਗਲਾ ਸਵਾਲ ਮੇਰਾ ਹੈਗਾ ਧੀਰਜ ਭਾਈ ਨੂੰ ਕਿ ਛਿੰਦਾ ਕਰੈਕਟਰ ਬਹੁਤ ਪਸੰਦ ਕੀਤਾ ਗਿਆ ਹੈ ਨਾ ਵਾਰਨਿੰਗ ਦੇ ਵਿੱਚ, ਅਤੇ ਸਾਰਿਆਂ ਨੂੰ ਉਡੀਕ ਸੀ ਦੁਬਾਰਾ ਫਿਰ ਵਾਰਨਿੰਗ 2 ਰਿਲੀਜ਼ ਹੋਈ, ਅਤੇ ਥੋੜ੍ਹਾ ਜਿਹਾ ਉਸ ਕਰੈਕਟਰ ਦਾ ਔਰ ਇਸ ਗਿੱਲ ਆ ਜਿਹੜਾ ਇਸ ਦੇ ਵਿੱਚ ਹੈ ਨਾ ਤਖਤਗੜ੍ਹ ਦੇ ਵਿੱਚ ਹੈ, ਕਿੰਨਾ ਕੁ ਡਿਫਰੈਂਸ ਹੈ? ਬਹੁਤ ਡਿਫਰੈਂਟ ਆ, ਮੈਨੂੰ ਲੱਗਦਾ ਦੋਨਾਂ ਦੀਆਂ ਜਿਹੜੀ ਲਾਈਫ ਦੀਆਂ ਘਟਨਾਵਾਂ ਨੇ, ਜਿਹੜੇ ਲਾਈਫ ਦਾ ਉਹਨਾਂ ਦਾ ਸਿਚੁਏਸ਼ਨ ਆ, ਉਹ ਬਹੁਤ ਡਿਫਰੈਂਟ ਹੈਗੇ ਆ। ਛਿੰਦਾ ਜਿਹੜਾ ਹੈਗਾ ਉਹ ਕਿਸੇ ਹੋਰ ਏਰੀਏ ਦਾ ਕਰੈਕਟਰ ਹੈਗਾ, ਗੇਲਾ ਕਿਸੇ ਹੋਰ ਏਰੀਏ 'ਚੋਂ ਆਉਂਦਾ। ਸੋ ਬਹੁਤ ਕਹਾਣੀ ਵਿੱਚ ਹੀ ਬਹੁਤ ਅੰਤਰ ਹੈਗਾ, ਲੁੱਕ ਵਿੱਚ ਬਹੁਤ। ਮੈਨੂੰ ਇਹ ਵੀ ਸੀ ਕਿ ਛਿੰਦਾ ਜਦੋਂ ਕਰੈਕਟਰ ਬਹੁਤ ਫੇਮਸ ਹੋ ਗਿਆ ਸੀ ਤਾਂ ਇੱਕ ਤਾਂ ਇਹ ਬਹੁਤ ਅਲੱਗ ਆ ਕਿ ਛਿੰਦਾ ਤੁਸੀਂ ਮੇਰੇ ਫਾਦਰ ਬਣੇ ਹੋਏ ਹੋ, ਇਹਦੇ ਵਿੱਚ ਆਪੋਜ਼ਿਟ ਹੈਗੇ ਆ। ਸੋ ਮੈਨੂੰ ਇਹ ਵੀ ਸੀ ਕਿ ਉਹ ਕਰੈਕਟਰ ਵਿੱਚ ਫਾਦਰ ਨੂੰ ਕੁੱਟਣਾ ਪਿਆ? ਨਹੀਂ ਨਹੀਂ, ਇੱਦਾਂ ਦਾ ਅਜੇ ਕੁਛ ਨਹੀਂ ਹੋਇਆ, ਅੱਗੇ ਸੈਕਿੰਡ ਸੀ ਪਤਾ ਨਹੀਂ ਅੱਗੇ ਕੀ ਹੋਣਾ। ਤਾਂ ਮੈਨੂੰ ਇਹ ਵੀ ਸੀ ਕਿ ਉਹ ਕਰੈਕਟਰ ਨੂੰ ਤੋੜ ਕੇ ਇੱਕ ਨਵਾਂ ਕਰੈਕਟਰ ਸਿਰਜਣਾ, ਕਿਉਂਕਿ ਜਦੋਂ ਕੋਈ ਕਰੈਕਟਰ ਬਹੁਤ ਫੇਮਸ ਹੋ ਜਾਂਦਾ ਉਹਨੂੰ ਬ੍ਰੇਕ ਕਰਨਾ ਬਹੁਤ ਔਖਾ ਹੁੰਦਾ, ਬਹੁਤ ਟਫ ਹੁੰਦਾ ਮੈਨੂੰ ਲੱਗਦਾ। ਔਰ ਮੈਨੂੰ ਇਹ ਸੀ ਕਿ ਹਾਂ ਅਲੱਗ ਕਰਨ ਦੀ ਕੁਛ ਕੋਸ਼ਿਸ਼ ਕਰਾਂ, ਔਰ ਕਾਫੀ ਡਿਫਰੈਂਟ ਆ। ਜਦੋਂ ਸੈਕਿੰਡ ਸੀਜ਼ਨ ਦੇ ਵਿੱਚ ਚੀਜ਼ਾਂ ਖੁੱਲਣਗੀਆਂ ਤਾਂ ਬਹੁਤ ਕੁਛ ਡਿਫਰੈਂਟ ਹੈ। ਅਤੇ ਪਾਲੀ ਸਿੰਧੂ ਬਾਈ ਨਾਲ ਗੱਲ ਕਰਨਾ ਚਾਹੂੰਗਾ ਕਿ ਆਪਣਾ ਜਿਹੜਾ ਤੁਹਾਡਾ ਸ਼ੁਰੂਆਤ ਸੀਗਾ ਉਹ ਕਿਵੇਂ ਹੋਈ ਇਸ ਇੰਡਸਟਰੀ ਦੇ ਵਿੱਚ? ਤਖਤਗੜ੍ਹ ਨਾਲ ਮੈਨੂੰ ਇਹ ਲੱਗਦਾ ਕਿ ਜਦੋਂ ਇੱਕ ਰਾਈਟਰ ਸਟੋਰੀ ਦੇ ਨਾਲ ਜੁੜਦਾ ਹੁੰਦਾ ਨਾ, ਕਿਤੇ ਨਾ ਕਿਤੇ ਉਹਦੇ ਮਾਇੰਡ ਦੇ ਵਿੱਚ ਆਲਰੇਡੀ ਚੀਜ਼ਾਂ ਬਹੁਤ ਕਲੀਅਰ ਹੁੰਦੀਆਂ ਹਨ। ਜਦੋਂ ਮੈਨੂੰ ਬਾਈ ਦਾ ਫੋਨ ਆਇਆ ਸੀਗਾ ਕਿ ਔਰ ਜਦੋਂ ਮੈਨੂੰ ਸਾਰੀ ਸਟੋਰੀ ਨਰੇਟ ਕੀਤੀ ਗਈ ਸੀ, ਉੱਥੋਂ ਕਿਤੇ ਨਾ ਕਿਤੇ ਜਦੋਂ ਮੈਨੂੰ ਇਹ ਚੀਜ਼ ਕਲੀਅਰ ਹੋ ਗਈ ਕਿ ਯਾਰ ਇਹਦਾ 50% ਜਿਹੜਾ ਹੈਗਾ ਉਹ ਆਲਰੇਡੀ ਮੈਂ ਹੈਗਾ ਹੀ ਹਾਂ, ਹੈ ਨਾ, ਜਿੱਥੋਂ ਬਾਅਦ ਦੇ ਵਿੱਚ ਨੂਰ ਬਾਈ ਨੇ ਵੀ ਮੈਨੂੰ ਇਹ ਗੱਲ ਕਹੀ ਸੀ ਕਿ ਕਰੈਕਟਰ ਤੈਨੂੰ ਜ਼ਿਆਦਾ ਸੂਟ ਕਰਦਾ ਹੈਗਾ। ਬਾਕੀ ਜਦੋਂ ਉਹਦੀ ਲਾਈਫ ਦਾ ਤਖਤਗੜ੍ਹ ਦੇ ਵਿੱਚ ਟਰਨਿੰਗ ਪੁਆਇੰਟ ਹੈਗਾ ਉਹ ਮੇਰਾ ਕੰਮ ਸੀਗਾ, ਹੈ ਨਾ, ਉਹ ਕਿਉਂਕਿ ਮੈਂ ਉੱਦਾਂ ਦਾ ਨਹੀਂ ਹੈਗਾ। ਉਹ ਫਿਰ ਐਕਟਰ ਦਾ ਕੰਮ ਹੁੰਦਾ ਵੀ ਤੁਸੀਂ ਉਹਨੂੰ ਕਿੰਨੇ ਵਧੀਆ ਤਰੀਕੇ ਨਾਲ ਜਾਂ ਹੋਰ ਚੀਜ਼ਾਂ ਨੂੰ ਡਿਟੇਲਿੰਗ 'ਚ ਜਾ ਕੇ ਕਿਵੇਂ ਕਰਦੇ ਹੋ, ਤਾਂ ਇਹ ਸੀਗਾ। ਬਾਕੀ ਓਵਰਆਲ ਮੈਨੂੰ ਲੱਗਦਾ ਨਹੀਂ ਕਿਉਂਕਿ ਸਾਰੀ ਚੀਜ਼ ਡਾਇਰੈਕਟਰ ਦੀ ਖੇਡ ਹੁੰਦੀ ਹੈ ਇਹ ਦਿਮਾਗ ਦੀ, ਹੈ ਨਾ, ਕਿਉਂਕਿ ਬਾਈ ਨੇ ਲਿਖੀ ਵੀ ਆ, ਬਾਈ ਨੇ ਡਾਇਰੈਕਟ ਵੀ ਕੀਤੀ ਆ, ਤਾਂ ਉਹਨਾਂ ਨੂੰ ਆਲਰੇਡੀ ਸਭ ਕੁਛ ਕਲੀਅਰ ਸੀਗਾ। ਅਤੇ ਮੇਰੇ ਲਈ ਇਹ ਸੌਖਾ ਸੀਗਾ ਕਿ ਉਹ ਮੈਨੂੰ ਆਲਰੇਡੀ ਬਹੁਤ ਸਮਝਦੇ ਆ, ਅਸੀਂ ਪੁਰਾਣੇ ਜਾਣਦੇ ਇੱਕ ਦੂਜੇ। ਜੀ, ਅਤੇ ਤਖਤਗੜ੍ਹ ਸ਼ੂਟ ਕਰਨ ਦੇ ਦੌਰਾਨ ਸਭ ਤੋਂ ਖਾਸ ਜਿਹੜਾ ਸੀਗਾ ਮੂਮੈਂਟ ਜਾਂ ਸੀਨ ਕਰਦੇ ਹੋਏ ਉਹ ਕਿਹੜਾ ਸੀਗਾ? ਪਲ ਸਾਰੇ ਮੂਮੈਂਟ ਹੀ ਵਧੀਆ ਹੁੰਦੇ ਆ ਜਦੋਂ ਸ਼ੂਟ ਕਰਦੇ ਹਾਂ, ਮਾਹੌਲ ਹੀ ਇੰਨਾ ਪਿਆਰਾ ਹੁੰਦਾ, ਤਾਂ ਜਦੋਂ ਸ਼ੂਟ ਬੰਦ ਹੁੰਦਾ ਮੈਨੂੰ ਲੱਗਦਾ ਦਿਲ ਜਿਹਾ ਨਹੀਂ ਲੱਗਦਾ ਕਰੇ, ਅਗਲੇ ਪ੍ਰੋਜੈਕਟ ਦੇ ਸ਼ੁਰੂ ਹੋਣ ਤੱਕ ਫਿਰ ਥੋੜ੍ਹਾ ਬੋਰੀਅਤ ਜਿਹੀ ਹੁੰਦੀ ਆ ਵੀ ਸੈੱਟ 'ਤੇ ਤੁਸੀਂ ਇੰਨੇ ਲੋਕਾਂ ਨਾਲ ਮਿਲਦੇ ਹੋ, ਇੰਨਾ ਕੁਛ ਸਿੱਖਣ ਨੂੰ ਮਿਲਦਾ, ਤਾਂ ਵਧੀਆ ਸਾਰਾ ਹਰ ਦਿਨ ਹੀ ਵਧੀਆ ਹੁੰਦਾ ਜੀ। ਜਿਹੜਾ ਤਖਤਗੜ੍ਹ ਦੇ ਕਰੈਕਟਰ ਦੇ ਵਿੱਚ ਹੈ ਨਾ, ਔਰ ਇੱਕ ਜਿਹੜਾ ਮਾਂ ਦਾ ਕਰੈਕਟਰ ਸੀਗਾ, ਅੱਜ ਕੱਲ੍ਹ ਮਾਂ ਵੀ ਬਹੁਤ ਵਧੀਆ ਚੱਲ ਰਹੀ ਹੈ ਨਾ ਫਿਲਮ, ਉਹਦੇ ਵਿੱਚ ਡਿਫਰੈਂਸ ਬਹੁਤ ਜ਼ਿਆਦਾ ਡਿਫਰੈਂਸ ਹੈ, ਬਹੁਤ ਉਹ ਤੋਂ ਬਹੁਤ ਜ਼ਿਆਦਾ। ਉਹ ਐਕਚੁਲੀ ਜਿਹੜਾ ਮਾਂ ਦੇ ਵਿੱਚ ਕਰੈਕਟਰ ਹੈ ਉਹ ਗ੍ਰੇ ਕਰੈਕਟਰ ਹੈ, ਉਹ ਪੂਰੀ ਇੱਕ ਫੈਮਿਲੀ ਦੀ ਕਹਾਣੀ ਹੈ ਪਿੰਡ ਦੇ ਵਿੱਚ। ਉਹਦੀ ਜਿਹੜੀ ਮੇਨ ਹੀਰੋਇਨ ਹੈ ਮਾਂ, ਉਹ ਮੇਰੀ ਭਾਬੀ ਲੱਗਦੀ ਹੈ, ਉਹਦੇ ਜਵਾਕ ਮੇਰੇ ਭਤੀਜੇ ਲੱਗਦੇ, ਮੈਂ ਉਹਨਾਂ ਦਾ ਤਾਇਆ ਲੱਗਦਾ। ਅਤੇ ਉਹ ਇੱਕ ਸ਼ਰੀਕੇ ਵਾਲੀ ਫਿਲਮ ਹੈਗੀ ਹੈ, ਆਪਣੇ ਸ਼ਰੀਕੇ 'ਚ ਅੱਛੇ ਬੁਰੇ ਲੋਕ ਤਾਂ ਹੁੰਦੇ ਆ, ਚਾਚਾ ਤਾਇਆ ਫੁੱਫੜ, ਜ਼ਮੀਨ ਦਾ ਰੌਲਾ, ਇਹਦਾ ਰੌਲਾ, ਉਹਦਾ ਰੌਲਾ, ਇਹਦੇ 'ਚ ਉਲਟ ਹੈ, ਇਹਦੇ 'ਚ ਇਹਦਾ ਸਾਮਰਾਜ ਆਪਣਾ ਹੈ। ਅਤੇ ਜਦੋਂ ਮਤਲਬ ਕਿ ਇੱਕ ਟਾਈਮ ਦੇ ਉੱਤੇ ਹੈ ਨਾ ਐਕਟਰਸ ਹੁੰਦੇ ਆ ਜਿਹੜੇ, ਹੈ ਨਾ, ਇੱਕ ਟਾਈਮ ਦੇ ਉੱਤੇ ਕਈ ਵਾਰ ਇੱਕ ਇੱਕ ਦੋ ਦੋ ਤਿੰਨ ਤਿੰਨ ਫਿਲਮਾਂ ਦਾ ਵੀ ਸ਼ੂਟ ਚੱਲਦਾ ਹੁੰਦਾ, ਹੈ ਨਾ, ਅਤੇ ਉਦੋਂ ਫਿਰ ਕਿੱਦਾਂ ਆਪਣੇ ਮਾਇੰਡ ਨੂੰ ਸੈੱਟ ਕਰਦੇ ਹੋ ਕਿ ਹਾਂ ਆਹ ਸ਼ੂਟ ਦੇ ਉੱਤੇ ਜਾ ਕੇ, ਜਾਂ ਕਦੇ ਹੁੰਦਾ ਨਹੀਂ ਹੈਗਾ ਕਿ ਸੇਮ ਜਿਹਾ
कदे होया फील इदा? नहीं नहीं नहीं, पता की हुंदा है, तुसीं देखो जल्दबाजी से करोगे कोई भी चीज़ खराब होंगी। मैं कि मैं जो कहानी सुनते हैं जो करैक्टर से काम करना जिन्हों अं कहने एक्टर लोग सारा अभी कुछ चीज़ा विजुअलाइज करते हैं, कुछ चीज़ा अभी ऑब्जर्व कर लें आस पास करैक्टर उदा मिल जाते हैं, नहीं मिलते जो फिक्शनल करैक्टर होंगे वह सूँ ऑब्जरवेशन से ले जाना पैंता कि इदा चलता वो इदा खाता भी वो इदा करता है ना, वो पूरा ग्राफ बनता है, क्राफ्ट है बेसिकली। ठीक है, अगर थोड़े को काम करने तो पहला टाइम हैगा, ठीक है, जिमें हूँ फिल्म शुरू अच्छ स्टोरी है, फिल्म 2 महीने बाद होनी, वो थोड़े को 2 महीने होंगे काम करने करैक्टर से, तो तुम करैक्टर से अगर प्रॉपर काम किया, एक तो काम किया बंद करता चैप्टर, दूजे तो किया बंद करता, अगर तुम अपना होमवर्क बराबर किया हुआ तो इतों शूटिंग करके जाके दूजा करैक्टर कर लोगे क्योंकि तुम तो काम किया हुआ पहला, जो इदा ही उठ के चले जाओगे तो फिर प्रॉब्लम हो जानी है। तो भाई जी हूँ मैं थोड़ा पूछूंगा कि थोड़ा जोड़ा है इस लाइन तो पहला बेसिकली नहीं सगा है ना, कि बैकग्राउंड जोड़ा कुछ होर रहा, तो थोड़ा इंट्रस्ट भी पहला स्पोर्ट्स के है ना, तो फिर इधर आना किमें बन गया? इधर मैनू लगता कि कई बार कुदरत ने बहुत सारिया चीज़ा डिजाइन कीतिया होंगे ने तुहाडी लाइफ का, सारे की लाइफ च मैं लगता कुदरत ने बहुत सानू कई बार लगता हों कि असी जो कर रहे हैं वो साडा फैमिली सानू समझ नहीं रही, बट मैनू लगता कि फैमिली तो बाद तुहानू कोई नहीं समझ सकता, ये साडा एक एक जो असी यंग होंने तो साढ़े दिमाग च होंगे, तो मैं उदो स्पोर्ट्स आप एक चीज़ में लगातार क्रिकेट खेडी आप बचपन तो ना, तो आपको लगता कि आप ये ही चीज़ा क्रिएट कर लाँगे, बट कई बार पेरेंट्स में लगता कि मेरे फादर लगता सी भी सिंगिंग मैनू एक गॉड गिफ्टिड सी, भी निके होंगे वह गाँव सुनना उन्होंने जो रिश्तेदारी ब्याह से जाना तो वह केंद्र होंगे सी गाँव सुना वो फिर 2-2 रुपए देने, तो फादर साहब नूं लगता मेरे फादर साहब कहिंदे सी भी तू कम वो करी जो इंडिविजुअल होए, वो कहिंदे होंदे सी भी क्रिकेट जिहड़ी हुंदी आ वो 11 जणिआं ते बेस्ड आ, हाँ टीम आ उत्थे, ते वो कहिंदे सी भी तेरी ये चीज़ गॉड गिफ्टड आ, ते जिहड़ी गॉड गिफ्टड चीज़ हुंदी आ वो चीज़ बहुत मतलब खास हुंदी आ, रिच हुंदी आ, तां वो टकराव भी पैदा हुंदा सी, बाद च उहनां दी जदों डैथ होई सी तां उस तो बाद मैनू लग्या कि भी ये चीज़ नाल शायद मैं उन्होंने जिंदा रख सकदा, शायद वो मतलब इस सपने नाल जे मैं सपना जिंदा रखूँगा तो वो जिंदा रहेंगे। फिर मैं थिएटर च एडमिशन लई सी और मैनू थिएटर का कुछ भी नहीं पता सी, मैं अज भी सोचता हूँ कि किवें थिएटर च एक मेरा मित्र से उन्हें एडमिशन करवाती, मैंने दस्या उन्हें कि डिपार्टमेंट हैगा इदा इदा तेनों होस्टल मिल जूगा, उदो सोचता भी बंदा इन्ना कुछ ही भी एडमिशन हो जूगी सौखी एडमिशन हो जूगी तो होस्टल मिल जूगा तो तू देख ली भी म्यूजिक का देख ली आपका वेद, तो बस करते करते फिर वो कुदरत ने पता ही नहीं लगन दिता, फिर उन्हें कुदरत ने हौली हौली चीज़ा क्रिएट कीतियाँ तुडे तक चीज़ा पहुँचदिया ने, कई बार तुम किसी जगह तक पहुँचते हो, तो हूँ मैं लगता है कि शायद मैं इस फील्ड लिए बनया, जे इस फील्ड मैं ना काम करता हूँ, क्योंकि ये फील्ड आ जी डैथ तक एक स्पोर्ट्स आ जी एक टाइम आ, तो हूँ मैं लगता भी ये चीज़ बहुत सुकून आ, बहुत ज़्यादा सुकून। तो जिंदगी दे विच जिहड़े हैगे अप्स एंड डाउनस हार्ड टाइम्स बहुत रहने हैं ना, कि चीज़ ने मतलब कि प्रेरित किया कि हाँ असल धीरज कुमार जिहड़ा पहचानण दे विच ਕਿਹੜਾ ਇੱਕ ਐਸਾ ਇੰਸੀਡੈਂਟਸ ਲਾਈਫ ਦਾ ਹੈਗਾ? ਮੈਨੂੰ ਇਹ ਲੱਗਦਾ ਕਿ ਜਦੋਂ ਤੁਸੀਂ ਕੰਮ ਕਰਦੇ ਹੋ, ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਬਹੁਤ ਸਾਰੀਆਂ ਚੀਜ਼ਾਂ ਜੁੜ ਜਾਂਦੀਆਂ ਨੇ, ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ, ਮੇਰੇ ਮੋਮ ਮੇਰੇ ਬ੍ਰਦਰ ਮੇਰੇ ਜੋਬ ਕਰਦੇ ਸੀ, ਅਤੇ ਉਹਨਾਂ ਨੇ ਕਿਹਾ ਕਿ ਹਾਂ ਤੂੰ ਐਡਮਿਸ਼ਨ ਲੈ ਵੀ ਯੂਨੀਵਰਸਿਟੀ ਪੜ੍ਹ, ਤਾਂ ਉਹ ਸਾਰੀਆਂ ਚੀਜ਼ਾਂ ਕ੍ਰੀਏਟ ਕਰਨੀਆਂ, ਕਿਉਂਕਿ ਜਦੋਂ ਬਿਮਾਰੀ ਘਰ 'ਚ ਹੁੰਦੀ ਹੈ ਮੈਨੂੰ ਲੱਗਦਾ ਉਹ ਬਹੁਤ ਕੁਛ ਲੈ ਕੇ ਜਾਂਦੀ ਹੈ। ਫਿਰ ਹੌਲੀ ਹੌਲੀ ਜਦੋਂ ਮੈਂ ਇਸ ਲਾਈਨ 'ਚ ਕੰਮ ਕੀਤਾ ਫਿਰ ਨਾਲ ਜੁੜਦੇ ਗਏ, ਫਿਰ आर्टिस्ट जिहड़े मित्र सज्जन मित्र डिपार्टमेंट तो फिर सारे एप्रीशिएट करते कि हाँ चीज़ा करो करो, फिर मैं ऐ लगता कि जो तुम शाहरुख खान का डायलॉग भी है कि जो शिद्दत नाल सारी कायनात ही तुहानू और इफेक्ट है, हाँ ये सच्चाई है, बिल्कुल बिल्कुल सही गल कही है बिल्कुल। तो मैं सेम सवाल थानू भी है जी यही कि मतलब कि चीज़ ने थानू सब तो वध प्रेरित किया या कि इंसीडेंस तो तुम सीखे कि या मैं आही करना या मतलब कि अपने आप नूं अगे कढ़ना? कहानी सेम जी है मैं ब्रदर मैं भी स्पोर्ट्स च सीगा, अथलीट सीगा मैं 100-200 रैले SD कॉलेज बरनाला उत्थे मैं पढ़ता हुंदा सीगा, सरदार सीगा जूड़ा रखिया होया सीगा, ठीक है, तो बस जिवें इधर होस्टल का चक्कर सीगा असीं साडे नाल थिएटर दी रिहर्सल हुंदी हुंदी सी, ਉਹ ਸ਼ਾਮ ਨੂੰ 4 ਵਜੇ ਉਹਨਾਂ ਦੀ ਚਾਹ ਤੇ ਗਜਰੇਲਾ ਆਉਂਦਾ ਹੁੰਦਾ ਸੀਗਾ, ਗਜਰੇਲਾ ਉਦੋਂ ਬਹੁਤ ਮਸ਼ਹੂਰ ਹੁੰਦਾ ਸੀ, ਅਸੀਂ ਪਿੱਛੇ ਪਿੱਛੇ ਗਰਾਊਂਡ 'ਤੇ ਪ੍ਰੈਕਟਿਸ ਕਰਦੇ ਹੁੰਦੇ, ਚਲੋ ਯਾਰ ਉਸੇ ਗਜਰੇਲਾ ਗਾ ਗਏ,
ਮੁੰਡੇ ਅਥਲੀਟ ਸਾਰੇ ਜੀ ਜੀ ਤੇ ਉਹਨਾਂ ਨੇ ਮੈਨੂੰ ਇੱਕ ਰੋਲ ਦਿੱਤਾ ਜੀ ਉਹ ਕਹਿੰਦੇ ਯਾਰ ਡਾਕੂ ਦਾ ਰੋਲਾ ਕਰੋਗੇ ਤੇ ਮੈਂ ਕਿਆ ਕਰ ਲੈਂਦੇ ਪੱਗ ਮੇਰੇ ਬੰਨੀ ਕਾਲਾ ਟਿੱਕਾ ਲਾ ਕੇ ਹਜੇ ਵੀ ਫੋਟੋ ਪਾਈ ਮੇਰੇ ਕੋਲ ਤੇ ਉਹ ਮੈਂ ਰੋਲ ਕੀਤਾ ਰੋਲ ਵਧੀਆ ਹੋ ਗਿਆ ਸੀ ਮਾਨਸਾ ਗਏ ਯੂਥ ਫੈਸਟੀਵਲ ਤੇ ਉੱਥੇ ਮੈਨੂੰ ਬੈਸਟ ਐਕਟਰ ਦਾ ਅਵਾਰਡ ਮਿਲ ਗਿਆ ਕੀ ਬਾਤ ਹੈ ਤੇ ਮੈਨੂੰ ਪਹਿਲਾ ਜੀ ਪਹਿਲੇ ਬੈਸਟ ਐਕਟਰ ਦਾ ਹੁਣ ਕੀੜਾ ਅੰਦਰ ਜਿਵੇਂ ਹੁੰਦਾ ਕਿ ਯਾਰ ਐਕਟਰ ਬਣੀਏ ਬੜਿਆਂ ਨੇ ਕਿਹਾ ਯਾਰ ਤੂੰ ਵਧੀਆ ਕੰਮ ਕਰ ਲੈਂਗੇ ਐਕਟਿੰਗ ਕਿਉਂਕਿ ਫਾਦਰ ਪੁਲ 'ਚ ਦੂਰ ਦੂਰ ਤੱਕ ਕੋਈ ਨਹੀਂ ਜੀ ਮੈਂ ਤਾਂ ਸਹੀ ਦੱਸਾਂ ਫਾਦਰ ਪੁਲ 'ਚ ਸੀਗੇ ਫਿਰ ਰੌਲਾ ਪਿਆ ਬਾਲ ਕਟਾਉਣ ਦਾ ਫਿਰ ਕਿਸੇ ਤਰ੍ਹਾਂ ਕਰ ਕਰਾ ਕੇ ਰੌਲਾ ਰੁਲਾ ਪਾ ਕੇ ਬਾਲ ਬੂਲ ਕਟਾਏ ਫਿਰ ਉੱਥੋਂ ਲੁਧਿਆਣੇ ਸ਼ਿਫਟ ਕਰ ਗਏ ਉਦੋਂ ਤੱਕ ਵੀ ਸਮਝ ਨਹੀਂ ਆਈ ਫਿਰ ਕਾਲਜ ਦੇ ਵਿੱਚ ਮੈਨੂੰ ਲੱਗਿਆ ਕਰ ਲੈਣਾ ਚਾਹੀਦਾ ਫਿਰ ਇੱਥੇ ਆ ਕੇ ਮੈਂ ਕਾਲਜ 'ਚ ਕਾਫੀ ਪਲੇਅ ਕੀਤੇ ਯੂਥ ਫੈਸਟੀਵਲ 'ਚ ਇੱਧਰ ਨੂੰ ਅਤੇ ਉੱਥੋਂ ਥੋੜ੍ਹਾ ਥੋੜ੍ਹਾ ਜ਼ਿਆਦਾ ਲੱਗਿਆ ਕਿ ਹਾਂ ਐਕਟਰ ਬਣ ਸਕਦੇ ਹਾਂ ਫਿਰ ਜਿੱਦਾਂ ਅਸੀਂ ਪਹਿਲਾਂ ਵੀ ਇੱਕ ਵਾਰ ਕਿਹਾ ਜਦੋਂ ਲੋਕ ਕਹਿਣ ਲੱਗ ਜਾਣ ਕਿ ਯਾਰ ਤੂੰ ਕੰਮ ਵਧੀਆ ਕਰਦਾ ਠੀਕ ਕਰਦਾ ਤਾਂ ਤੁਹਾਡੀ ਹਿੰਮਤ ਵੱਧ ਜਾਂਦੀ ਹੈ ਅਤੇ ਘਰਦਿਆਂ ਨੂੰ ਬਹੁਤ ਲੇਟ ਸਮਝ 'ਚ ਆਈ ਪਰ ਜਦੋਂ ਸਮਝ 'ਚ ਆਈ ਉਹਨਾਂ ਨੂੰ ਸੇਮ ਉਹਨਾਂ ਨੇ ਫਿਰ ਮੇਰੀ ਬਹੁਤ ਸਪੋਰਟ ਕੀਤੀ ਬੰਬੇ ਜਾਣ 'ਚ ਵੀ ਉਹਨਾਂ ਨੇ ਕਿਹਾ ਬੇਟਾ ਠੀਕ ਹੈ ਤੇਰੇ ਖੁਆਬ ਉੱਥੇ ਤਾਂ ਉੱਥੇ ਜਾਓ ਕਿਆ ਬਾਤ ਹੈ ਜੀ ਅਤੇ ਹੁਣ ਸੇਮ ਸਵਾਲ ਆਪਾਂ ਪਾਲੀ ਸਿੰਘ ਵੀਰ ਨੂੰ ਕਿਉਂਕਿ ਬਹੁਤ ਦੇਰ ਤੋਂ ਚੁੱਪ ਬੈਠੇ ਨੇ ਉਹ ਕਹਿੰਦੇ ਮੇਰੇ ਵੱਲ ਮੂੰਹ ਹੀ ਨਹੀਂ ਕਰ ਰਹੇ ਨਹੀਂ ਮੇਰਾ ਮੇਰਾ ਵੀਰੇ ਸਨੈਰੀਓ ਥੋੜ੍ਹਾ ਜਿਹਾ ਅਲੱਗ ਹੈ ਮੇਰਾ ਕਲੀਅਰ ਸੀਗਾ ਅਸਲ ਦੇ ਵਿੱਚ ਮੈਂ 6ਵੀਂ ਕਲਾਸ ਦੇ ਵਿੱਚ ਨਾ ਸਟੇਜ ਪਰਫੋਰਮੈਂਸ ਮੇਰੀਆਂ ਸ਼ੁਰੂ ਹੋ ਗਈਆਂ ਸੀ ਸਕੂਲ ਟਾਈਮ ਤੋਂ ਸਭ ਤੋਂ ਪਹਿਲਾਂ ਇਹ ਸੀ ਲਾਈਫ 'ਚ ਭੰਗੜਾ ਹੈ ਨਾ ਕਿਉਂਕਿ ਮੈਂ ਸਕੂਲ ਟਾਈਮ ਤੋਂ ਭੰਗੜਾ ਕਰਦਾ ਆ ਰਿਹਾ ਫਿਰ ਹੌਲੀ ਹੌਲੀ ਨਾਟਕਾਂ ਵੱਲ ਹੋਇਆ ਸਕਿੱਟ ਹੋਏ ਫਿਰ ਕਾਲਜ ਗਿਆ ਕਾਲਜ ਦੇ ਵਿੱਚ ਵੀ ਇੰਟਰਜੋਨਲ ਫੈਸਟੀਵਲ ਵਿੱਚ ਬਹੁਤ ਕੰਪੀਟੀਸ਼ਨ ਮਤਲਬ ਨੈਸ਼ਨਲ ਲੈਵਲ ਤੱਕ ਗਏ ਹਾਂ ਅਤੇ ਉਸ ਤੋਂ ਬਾਅਦ ਦੇ ਵਿੱਚ ਬੀ ਏ ਸੈਕਿੰਡ ਈਅਰ ਅਤੇ ਜਮ੍ਹਾਂ ਲਾਸਟ ਜਦੋਂ ਇਗਜ਼ਾਮ ਸੀ ਮੈਨੂੰ ਉਦੋਂ ਪਤਾ ਲੱਗਿਆ ਸੀ ਵੀ ਥੀਏਟਰ ਦੀ ਐੱਮ ਏ ਹੁੰਦੀ ਆ ਅਤੇ ਉਦੋਂ ਮੇਰੇ ਮਨ 'ਚ ਆ ਗਈ ਸੀ ਵੀ ਹੁਣ ਨਹੀਂ ਵੀ ਐੱਮ ਏ ਥੀਏਟਰ ਤਾਂ ਕਰਨੀ ਹੀ ਕਰਨੀ ਆ ਫਾਈਨਲ ਕਲੀਅਰ ਕੀਤੀ ਉਦੋਂ ਬਾਅਦ 'ਚ ਮੈਂ ਫੋਰਮ ਭਰੇ ਇੱਥੇ ਡਿਪਾਰਟਮੈਂਟ ਆਫ ਇੰਡੀਅਨ ਥੀਏਟਰ ਅਤੇ ਪਟਿਆਲੇ ਵੀ ਦੋਨਾਂ ਥਾਂ 'ਤੇ ਮੇਰੀ ਐਡਮਿਸ਼ਨ ਨਹੀਂ ਹੋਈ ਰਹਿ ਗਿਆ ਮੈਂ ਨਹੀਂ ਤਾਂ ਮੇਰੀ ਮੈਂ ਧੀਰੇ ਦਾ ਕਲਾਸਮੇਟ ਹੋਣਾ ਸੀਗਾ ਮੇਰੀ ਐਡਮਿਸ਼ਨ ਨਹੀਂ ਹੋਈ ਐਂਡ ਉਸ ਤੋਂ ਬਾਅਦ ਵਿੱਚ ਘਰਦਿਆਂ ਨੇ ਕੀ ਕੀਤਾ ਫਿਰ ਮੇਰੇ ਵਿਆਹ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਵੀ ਘਰੇ ਮਾਹੌਲ ਜਿਹਾ ਬਣਨ ਲੱਗ ਗਿਆ ਅਤੇ ਮੈਂ ਘਰਦਿਆਂ ਤੋਂ ਇਜਾਜ਼ਤ ਮੰਗੀ ਮੈਂ ਕਿਹਾ ਜੀ ਇੱਕ ਸਾਲ ਹੋਰ ਦੇ ਦਿਉ ਬੇਨਤੀ ਹੈ ਵੀ ਮੈਨੂੰ ਇੱਕ ਮੌਕਾ ਦੇ ਦਿਉ ਹੋਰ ਮੈਂ ਆਪਦੀ ਫਿਰ ਤਿਆਰੀ ਕਰਕੇ ਸਾਰੇ ਲਿੰਕ ਬਣਾਏ ਉਸ ਤਰ੍ਹਾਂ ਦੇ ਫਿਰ ਮੈਂ ਦੁਬਾਰਾ ਫੋਰਮ ਭਰੇ ਅਤੇ ਮੇਰੀ ਦੋਨਾਂ ਜਗ੍ਹਾ ਹੀ ਐਡਮਿਸ਼ਨ ਹੋ ਗਈ ਸੀ ਪਟਿਆਲੇ ਵੀ ਇੱਧਰ ਵੀ ਫਿਰ ਮੈਂ ਚੂਜ਼ ਕੀਤਾ ਇੱਧਰ ਇੰਡੀਅਨ ਥੀਏਟਰ 'ਚ ਪਟਿਆਲੇ 'ਚ ਜ਼ਿਆਦਾਤਰ ਪੰਜਾਬੀ ਨਾਟਕ ਕੀਤੇ ਜਾਂਦੇ ਅਤੇ ਆਲਰੇਡੀ ਮੈਂ ਸਕੂਲ ਟਾਈਮ 'ਚ ਨਾਟਕ ਕਰਦਾ ਰਿਹਾ ਸੀਗਾ ਹੈ ਨਾ ਕਾਲਜ ਟਾਈਮ 'ਚ ਵੀ ਫਿਰ ਮੈਨੂੰ ਆਇਆ ਸੀ ਵੀ ਕੁਛ ਵੱਖਰਾ ਉੱਥੇ ਜ਼ਿਆਦਾਤਰ ਹਿੰਦੀ ਅਸੀਂ ਈਵਨ ਕਿ ਸੰਸਕ੍ਰਿਤ ਪਲੇਅ ਵੀ ਕੀਤਾ ਉਹ ਵੀ ਹਾਂ ਸਾਰਾ ਕੁਛ ਲਾ ਦਿੰਦੇ ਤਾਂ ਇਹ ਮੇਰੀ ਜਰਨੀ ਰਹੀ ਹੈ ਜੀ ਅਤੇ ਮੈਂ ਗੱਲਾਂ ਦੇ ਨਾਲ ਨਾਲ ਕਹਿੰਦਾ ਕਿ ਸਾਡੇ ਸਾਹਮਣੇ ਨਾ ਡਾਇਰੈਕਟਰ ਸਾਹਿਬ ਵੀ ਖੜੇ ਨੇ ਉਹਨਾਂ ਨਾਲ ਵੀ ਗੱਲਬਾਤ ਜਿਹੜੇ ਫਿਲਮ ਦੇ ਬਲਜੀਤ ਨੂਰ ਜੀ ਅਤੇ ਅਸੀਂ ਇੰਟਰਵਿਊ ਦੇ ਵਿੱਚ ਉਹਨਾਂ ਨਾਲ ਵੀ ਗੱਲਬਾਤ ਕਰਨ ਦੇ ਲਈ ਮੈਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ ਬਹੁਤ ਵਧੀਆ ਵੀਰੇ ਬਹੁਤ ਬਹੁਤ ਮੁਬਾਰਕਾਂ ਬਹੁਤ ਪਿਆਰੀ ਵੈਬ ਸੀਰੀਜ਼ ਤੁਸੀਂ ਬਣਾਈ ਹੈ ਬਹੁਤ ਸੋਹਣੀ ਲਿਖੀ ਹੈ ਅਤੇ ਬਹੁਤ ਸੋਹਣੇ ਡਾਇਰੈਕਟ ਥੈਂਕ ਯੂ ਦਿਲੋਂ ਦੁਆਵਾਂ ਭਾਅ ਜੀ ਕਿੰਨੇ ਚਿਰ ਦੀ ਮਿਹਨਤ ਹੈਗੀ ਹੈ ਮਿਹਨਤ ਤਾਂ ਜੀ ਬਹੁਤ ਚਿਰ ਦੀ ਹੈ ਬਾਕੀ ਹੁਣ ਬਾਕੀ ਸਾਰੇ ਭਰਾਵਾਂ ਦੇ ਕਿੰਨੇ ਸਾਲ ਲੱਗੇ ਆ ਮਿਹਨਤ ਉਹਨਾਂ ਦੀ ਹੈ ਜਿਨ੍ਹਾਂ ਨੂੰ ਇੰਨੇ ਸਾਲ ਲੱਗੇ ਸਾਡੀ ਜਿੰਨੀ ਉਮਰ ਹੈ ਉਨੇ ਸਾਲ ਉਹਨਾਂ ਨੇ ਫਿਲਮ ਇੰਡਸਟਰੀ 'ਚ ਲਾਏ ਆ ਉਹ ਮਿਹਨਤ ਸਾਰੀ ਟੀਮ ਦੀ ਹੈ ਇਹ ਮੈਂ ਅਕਸਰ ਕਹਿੰਦਾ ਹੁੰਦਾ ਸਾਡੀ ਅੱਗੇ ਵੀ ਗੱਲ ਹੁੰਦੀ ਹੁੰਦੀ ਕਿ ਜਦੋਂ ਕੋਈ ਚੀਜ਼ ਐਪਰੀਸ਼ੀਏਟ ਹੁੰਦੀ ਹੈ ਅਤੇ ਇਕੱਲੇ ਡਾਇਰੈਕਟਰ ਦੀ ਡਾਇਰੈਕਟਰ ਨੂੰ ਆਪਾਂ ਵਾਹਵਾਹੀ ਕਰ ਦਿੰਦੇ ਹਾਂ ਹੈ ਨਾ ਅਤੇ ਪਰ ਟੀਮ ਦਾ ਪੂਰਾ ਐਫਰਟ ਲੱਗਿਆ ਹੁੰਦਾ ਸਪੋਟ ਬੋਏ ਤੋਂ ਲੈ ਕੇ ਡਾਇਰੈਕਟਰ ਤੱਕ ਸਾਰਾ ਆਪਦਾ ਇਮਾਨਦਾਰੀ ਨਾਲ ਕੰਮ ਕਰਦੇ ਆ ਜਦੋਂ ਚੀਜ਼ ਫਲੋਪ ਹੁੰਦੀ ਹੈ ਤਾਂ ਵੀ ਡਾਇਰੈਕਟਰ ਨੂੰ ਸੁਣਨਾ ਪੈਂਦਾ ਕਿਉਂਕਿ ਆਪਾਂ ਤਾਂ ਹੀ ਤਾਂ ਕਹਿੰਦੇ ਹਾਂ ਵੀ ਕੋਈ ਤਾਂ ਬੰਦਾ ਹੋਵੇ ਜਿਹੜਾ ਹੱਥ ਕੱਢ ਕੇ ਕਹਿ ਸਕਦਾ ਵੇ ਯਾਰ ਮੇਰੀ ਜ਼ਿੰਮੇਵਾਰੀ ਹੈ ਅਤੇ ਮੇਰੇ ਖਿਆਲ ਉਹ ਪ੍ਰੋਜੈਕਟ 'ਤੇ ਜ਼ਿੰਮੇਵਾਰੀ ਡਾਇਰੈਕਟਰ ਦੀ ਹੁੰਦੀ ਹੈ ਸੋ ਟੀਮ ਵਰਕ ਟੀਮ ਹੈ ਸਾਰਾ ਬਹੁਤ ਸੋਹਣੀ ਟੀਮ ਮਿਲੀ ਆ ਅਤੇ ਬਾਬੇ ਨਾਨਕ ਦੀ ਦੁਆ ਨਾਲ ਦਿਨ ਦੁੱਗਣੀ ਰਾਤ ਚੌਗਣੀ ਸਾਰੀ ਟੀਮ ਤਰੱਕੀ ਕਰੇ ਅਤੇ ਸੀਜ਼ਨ 1 ਹੈ ਅਤੇ ਸੀਜ਼ਨ 2 ਹੈਗਾ ਉਹ ਕਿੰਨੇ ਦੇਰ ਦੇ ਵਿੱਚ ਆਜੂਗਾ 5 ਐਪੀਸੋਡ ਹੈ ਟੋਟਲ ਪਹਿਲੇ ਸੀਜ਼ਨ ਦੇ ਹਾਂਜੀ 5 ਐਪੀਸੋਡ ਇਹ ਤਾਂ ਤੁਸੀਂ ਦੱਸਣਾ ਜੀ ਕਿੰਨਾ ਪਿਆਰ ਦੇ ਰਹੇ ਹੋ ਜਿੰਨਾ ਸਾਡੀ ਪਿੱਠ ਥਾਪੜ ਰਹੇ ਹੋ ਪਿਆਰ ਦੇ ਰਹੇ ਹੋ ਅਤੇ ਉਸ ਹਿਸਾਬ ਨਾਲ ਅਸੀਂ ਦੂਜਾ ਸੀਜ਼ਨ ਸਾਡੇ ਕੋਲ 3 ਸੀਜ਼ਨ ਲਿਖੇ ਪਏ ਪਹਿਲਾਂ ਤੁਸੀਂ ਦੇਖ ਰਹੇ ਹੋ 3 ਐਪੀਸੋਡ ਦੇਖ ਚੁੱਕੇ ਹੋ 2 ਅਗਲੇ ਐਪੀਸੋਡ ਛੇਤੀ ਅਸੀਂ ਤੁਹਾਨੂੰ ਅਪਡੇਟ ਕਰਦੇ ਹਾਂ ਕਦੋਂ ਰਿਲੀਜ਼ ਕਰ ਰਹੇ ਹਾਂ ਅਤੇ ਅਗਲੇ 2 ਸੀਜ਼ਨ ਸਾਡੇ ਕੋਲ ਲਿਖੇ ਪਏ ਅਗਲੇ ਸੀਜ਼ਨ ਦੇ ਵਿੱਚ 9 ਐਪੀਸੋਡ ਨੇ ਅਤੇ ਜਿਹੜਾ ਲਾਸਟ ਸੀਜ਼ਨ ਹੈ 3 ਉਹਦੇ ਵਿੱਚ 8 ਐਪੀਸੋਡ ਨੇ ਪਰ ਫਿਲਮ ਫਿਰ ਉੱਥੇ ਆ ਕੇ ਰੁਕੂਗੀ ਤੁਹਾਨੂੰ ਇੰਤਜ਼ਾਰ ਰਹੂਗਾ ਕਿ 4 ਸੀਜ਼ਨ 'ਚ ਕੀ ਹੋਊਗਾ ਜੀ ਇਹ ਅਸਲ ਤਖਤਗੜ੍ਹ ਦੀ ਸਟੋਰੀ ਹੈ ਜਾਂ ਮਤਲਬ ਕਿ ਕਾਲਪਨਿਕ ਜਿਹੜੀ ਨਹੀਂ ਟੋਟਲੀ ਕਾਲਪਨਿਕ ਹੈ ਜੀ ਇਹਦੇ ਵਿੱਚ ਓਰੀਜਨਲ ਕੁਛ ਨਹੀਂ ਹੈਗਾ ਓਰੀਜਨਲ ਇੱਕੋ ਚੀਜ਼ ਹੈ ਉਹ ਸਾਡਾ ਬਠਿੰਡਾ ਸ਼ਹਿਰ
ਜਿਹੜਾ ਅਸੀਂ ਸ਼ੂਟ ਕੀਤਾ। ਬਖਤਾਵਰ ਤੋਂ ਲੈ ਕੇ ਹਰੇਕ ਕਰੈਕਟਰ ਇੱਕ ਕਾਲਪਨਿਕ ਕਰੈਕਟਰ, ਕਲਪਨਾ ਦੇ ਲਈ ਵੀ ਸਾਨੂੰ ਕੁਛ ਚੀਜ਼ਾਂ ਜਿਹੜੀਆਂ ਨੇ ਫਿਕਸ਼ਨ ਦੇ ਨਾਲ ਨਾਲ ਰਿਐਲਿਟੀ ਨੂੰ ਵੀ ਮਿਕਸ ਕਰਨਾ ਪੈਂਦਾ ਹੈ। ਉਹ ਅਸੀਂ ਸ਼ਹਿਰਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਛੋਟੇ ਮੋਟੇ ਕਰੈਕਟਰ ਅਸੀਂ ਦੇਖਦੇ, ਜਿਵੇਂ ਬਖਤਾਵਰ ਦਾ ਕਰੈਕਟਰ ਕਿੱਥੋਂ ਆਇਆ ਮੈਂ ਉਹਦੇ ਬਾਰੇ ਗੱਲ ਕਰਾਂਗਾ, ਅੱਜ ਤੱਕ ਕੀਤੀ ਨਹੀਂ। ਮੈਂ ਹਰਿਆਣੇ ਗਿਆ ਸੀ, ਛੋਟੂ ਭਾਈ ਨਾਂ ਦਾ ਇੱਕ ਬੰਦਾ, ਉਹਨੂੰ ਛੋਟੂ ਭਾਈ ਤਾਂ ਕਹਿੰਦੇ ਕਿ ਉਹਦਾ ਹਾਈਟ 4.5 ਫੁੱਟ ਸੀ, ਅਤੇ ਮੈਂ ਉਹਦੇ ਮਹਿਲ ਦੇ ਵਿੱਚ ਵੀ ਗਿਆ, ਮਹਿਲ ਹੀ ਕਹੂੰਗਾ ਜੀ ਉਹਨੂੰ, ਕਿਉਂਕਿ 1 ਕਿੱਲੇ ਕੁ 2 ਕਿੱਲੇ ਦੇ ਵਿੱਚ ਉਹਦਾ ਪੂਰਾ ਕੋਠੀ ਹੈ, ਕੋਈ ਅੰਦਰ ਐਂਟਰ ਨਹੀਂ, ਪੁਲਿਸ ਵੀ ਐਂਟਰ ਨਹੀਂ ਕਰ ਸਕਦੀ ਹਰਿਆਣੇ ਦੇ ਇੱਕ ਇਹੋ ਜਿਹੀ ਜਗ੍ਹਾ, ਮੈਂ ਦੱਸੂੰਗਾ ਨਹੀਂ। ਔਰ ਇੰਨਾ ਪੋਲਾਈਟ ਬੋਲਦਾ ਉਹ ਬੰਦਾ, ਇੰਨਾ ਪੋਲਾਈਟ ਬੋਲਦਾ ਆ, ਮੈਂ ਦੱਸ ਨਹੀਂ ਸਕਦਾ। ਪਰ ਜਦੋਂ ਤੁਸੀਂ ਉਹਦੇ ਐਕਚੁਅਲ ਕੰਮ ਦੇਖੋਗੇ ਤਾਂ ਤੁਹਾਡੇ ਹੈਰਾਨ ਹੋ ਜਾਓਗੇ ਵੀ ਯਾਰ ਬੰਦਾ ਇੰਨਾ ਕਰੂਅਲ ਵੀ ਹੋ ਸਕਦਾ। ਉਹਦਾ ਜਿਹੜਾ ਸਮਰਾਜਯ ਸੀਗਾ ਉਹ ਦੇਖ ਕੇ, ਉਹਦੇ ਤੋਂ ਇੱਕ ਬਖਤਾਵਰ ਦਾ ਕਰੈਕਟਰ ਜਿਹੜਾ ਆਇਆ ਵੀ ਯਾਰ ਜੇ ਬੰਦਾ ਇੰਨੀ ਪਾਵਰ ਰੱਖਦਾ ਮੇਰੇ ਸਾਹਮਣੇ ਉਸ ਬੈਠੇ ਹੋਏ। ਵੈਸੇ ਔਨ ਸਕਰੀਨ ਇਹ ਚੀਜ਼ਾਂ ਮੈਨੂੰ ਬੋਲਣੀਆਂ ਨਹੀਂ ਚਾਹੀਦੀਆਂ। ਨਾ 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 ਨਾ, ਕੰਟਰੋਵਰਸੀ ਹੋ ਜਾਂਦੀ ਹੈ। ਹਾਂ, ਬਦਮਾਸ਼ ਬੰਦੇ ਦੀ ਗੱਲ ਹੋ ਰਹੀ ਹੈ ਨਾ। ਅਤੇ ਉਹ ਚੀਜ਼ਾਂ ਜਿਹੜੀਆਂ ਹੋਈਆਂ ਅਤੇ ਬਸ ਉੱਥੋਂ ਇੱਕ ਬਖਤਾਵਰ ਦਾ ਕਰੈਕਟਰ ਨਿਕਲਿਆ। ਬਖਤਾਵਰ ਦੇ ਕਰੈਕਟਰ ਦੇ ਨਾਲ ਨਾਲ ਜਿਹੜੇ ਦੂਜੇ ਚਾਰ ਮੁੰਡਿਆਂ ਦੀ ਕਹਾਣੀ, ਬਖਤਾਵਰ ਇੱਕ ਸਮਰਾਜਯ ਖੜ੍ਹਾ ਕਰਦਾ ਅਤੇ ਚਾਰ ਪਿੱਲਰ ਇੱਕ ਇਹੋ ਜਿਹੇ ਖੜ੍ਹੇ ਕਰਨਾ ਚਾਹੁੰਦਾ ਜਿਹੜੇ ਆਪਦੇ ਆਪਦੀ ਕਲਾ ਦੇ ਵਿੱਚ ਨਿਪੁੰਨ ਹੋਣ। ਅਤੇ ਉਹ ਚਾਰ ਹੀਰੋ ਸਾਡੇ ਤੁਹਾਨੂੰ ਦਿਖਣਗੇ ਇਸ ਫਿਲਮ ਦੇ ਵਿੱਚ। ਅਗਲੇ ਸੀਜ਼ਨ 'ਚ ਜਾ ਕੇ ਅਸੀਂ ਉਹਨਾਂ ਬਾਰੇ ਖੋਲ੍ਹਾਂਗੇ ਉਹ ਕਿਹੜੀ ਕਿਹੜੀ ਕਲਾ ਉਹਨਾਂ 'ਚ। ਗੇਲੇ ਦਾ ਇੱਕ ਕਰੈਕਟਰ ਇੰਟਰੋਡਿਊਸ ਅਸੀਂ ਕੀਤਾ ਜਿਹੜਾ ਧੀਰਜ ਉਹਨਾਂ ਨੇ ਬਾਖੂਬੀ ਨਿਭਾਇਆ। ਗੋਰੀ ਦਾ ਕਰੈਕਟਰ ਇਹਨਾਂ ਨੇ ਬਖਤਾਵਰ ਦਾ ਤੁਹਾਡੇ ਸਾਹਮਣੇ। ਤਾਂ ਗੇਲਾ ਕੌਣ ਆ, ਕਿੱਥੋਂ ਆਇਆ ਅਤੇ ਕਿਉਂ ਆਇਆ, ਇਹ ਤੁਹਾਨੂੰ ਜਾਣਨ ਲਈ ਅਗਲਾ ਸੀਜ਼ਨ ਵੇਖਣਾ ਪਏਗਾ। ਸੋਨੀ ਦੇਰ ਤੱਕ ਤੁਹਾਨੂੰ ਸਾਰੇ ਪਾਸੇ ਸਸਪੈਂਸ ਛੱਡਤਾ। ਅਤੇ ਹੁਣ ਮੈਂ ਇੱਕ ਗੱਲ ਪੁੱਛੂੰਗਾ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਧੀਰਜ ਭਾਅ ਜੀ ਔਰ ਤੁਸੀਂ ਕਲਾਸਮੇਟ ਸੀਗੇ, ਹੈ ਨਾ, ਅਤੇ ਉੱਥੋਂ ਹੀ ਮਤਲਬ ਕਿ ਚੱਲ ਰਹੀ ਸੀਗੀ ਕਿ ਐਕਟਿੰਗ ਵਾਲਾ ਕੰਮ ਹੀ ਹੈ, ਮਤਲਬ ਕਿ ਕਿੱਦਾਂ? ਉਦੋਂ ਉਦੋਂ ਤਾਂ ਕੁਛ ਵੀ ਨਹੀਂ ਸੋਚਿਆ ਸੀ। ਉਦੋਂ ਮੈਂ ਕ੍ਰਿਕਟ ਖੇਡਦਾ ਹੁੰਦਾ ਸੀ ਕਾਲਜ ਦੇ ਵਿੱਚ, ਤਾਂ ਬਾਕੀ ਇਹ ਉਦੋਂ ਰਾਈਟਿੰਗ ਵਿੱਚ ਕਵਿਤਾ ਪੋਇਟਰੀ ਦੇ ਵਿੱਚ ਹਮੇਸ਼ਾ ਪਾਰਟੀਸਪੇਟ ਕਰਦਾ ਹੁੰਦਾ ਸੀ। ਤਾਂ ਅਸੀਂ ਝੂਮਰ ਵੀ, ਉਦੋਂ ਭੰਗੜਾ ਵੀ ਸਾਡਾ ਗਰੁੱਪ ਸੀ ਝੂਮਰ, ਅਸੀਂ ਕਾਲਜ ਦੇ ਵਿੱਚ ਪਾਉਂਦੇ ਹੁੰਦੇ ਸੀ। ਅਤੇ ਉਦੋਂ ਨਹੀਂ ਕਦੇ ਵੀ ਸੋਚਿਆ ਸੀ, ਮਤਲਬ ਸੱਚੀ ਨਹੀਂ ਕਦੇ ਵੀ ਦਿਮਾਗ 'ਚ ਮੈਂ ਸੋਚਿਆ ਵੀ ਇਸ ਜਗ੍ਹਾ 'ਤੇ। ਮੇਰੀ ਮੋਮ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਨੀਤ ਸਾਫ਼ ਜਦੋਂ ਰੱਖਦੇ ਹਾਂ ਤਾਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਅਤੇ ਮੈਂ ਹੁਣ ਪਿੱਛੇ ਜੇ ਫੈਮਿਲੀ ਨੂੰ ਇੱਥੇ ਸ਼ਿਫਟ ਕੀਤਾ ਮੋਮ ਨੂੰ, ਅਤੇ ਮੋਮ ਜਦੋਂ ਇੱਥੇ ਆਏ ਪਹਿਲੀ ਵਾਰੀ ਮਤਲਬ ਇਸ ਸ਼ਹਿਰ ਦੇ ਵਿੱਚ ਆਏ, ਤਾਂ ਉਹ ਬੈਠੇ ਪਰਸੋਂ ਗੱਲ ਵੀ ਕਰ ਰਹੇ ਸੀ ਕਿ ਮੈਂ ਕਦੇ ਸੋਚਿਆ ਨਹੀਂ ਸੀ ਅਤੇ ਵੀ ਮੈਂ ਇੱਥੇ ਆਵਾਂਗੀ। ਅਤੇ ਮੈਂ ਉਸ ਦਿਨ ਮੋਮ ਦਾ ਡਾਇਲੋਗ ਹੀ ਉਹਨਾਂ ਨੂੰ ਬੋਲਿਆ, ਮੈਂ ਕਿਹਾ ਮੋਮ ਸਾਫ਼ ਨੀਤ ਰੱਖੀ ਤੁਸੀਂ ਤਾਂ ਤੁਸੀਂ ਇੱਥੇ ਪਹੁੰਚ ਗਏ। ਸੋ ਚੀਜ਼ਾਂ ਉਦੋਂ ਅਸੀਂ ਨਹੀਂ ਸੋਚਿਆ ਸੀ ਕਦੇ। ਅਤੇ ਕਿੰਨਾ ਕੁ ਔਖਾ ਲੱਗਿਆ ਤੁਹਾਨੂੰ ਕੰਮ ਕਢਾਉਣਾ ਇਹਨਾਂ ਤੋਂ ਵੀ ਆ, ਮਤਲਬ ਕਿ ਬਹੁਤ ਔਖਾ? ਵੈਸੇ ਤਾਂ ਇਹ ਚੀਜ਼ ਹੋ ਜਾਂਦੀ ਕਿ ਯਾਰੀ ਦੋਸਤੀ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਦੇ ਵਿੱਚ ਫਾਇਦਾ ਵੀ ਹੁੰਦਾ, ਕਈ ਵਾਰ ਨੁਕਸਾਨ ਵੀ ਹੁੰਦਾ। ਐਕਚੁਲੀ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਸਾਡਾ ਇਹ ਕਹਿਣਾ ਚਾਹਾਂਗਾ ਕਿ ਜਦੋਂ ਅਸੀਂ ਇਹ ਚੀਜ਼ ਬਾਰੇ ਸੋਚਿਆ ਅਤੇ ਕਰਾਉਣਾ ਸ਼ੁਰੂ ਕੀਤਾ ਅਤੇ ਸਾਡੇ ਮੇਰੇ ਵੀ ਅੰਦਰ ਡਰ ਸੀ, ਇਹਦੇ ਅੰਦਰ ਵੀ ਡਰ ਸੀਗਾ। ਇੱਕ ਨਾ ਬੜੀ ਨਾਜ਼ੁਕ ਜਿਹੜੀ ਸਿਚੁਏਸ਼ਨ ਹੁੰਦੀ ਦੋਸਤਾਂ ਦੇ ਵਿੱਚ, ਅਸੀਂ ਨਾਰਾਜ਼ ਵੀ ਛੇਤੀ ਹੋ ਜਾਂਦੇ ਅਤੇ ਮਨ ਵੀ ਛੇਤੀ ਜਾਂਦੇ ਦੋਸਤੀ 'ਚ ਅਸੀਂ ਨਾਰਾਜ਼ ਵੀ ਛੇਤੀ ਹੁੰਦੇ ਅਤੇ ਮਨ ਵੀ ਛੇਤੀ ਜਾਂਦੇ ਹਾਂ। ਅਤੇ ਡਰ ਸੀ ਕਿਤੇ ਵੀ ਜੋ ਚੀਜ਼ਾਂ ਧੀਰਜ ਸੋਚ ਰਿਹਾ ਵੀ ਐਡੀਆਂ ਵੱਡੀਆਂ ਹੋਣੀਆਂ ਚਾਹੀਦੀਆਂ, ਕੀ ਅਸੀਂ ਉਹਦੇ 'ਤੇ ਖਰੇ ਉੱਤਰ ਪਾਵਾਂਗੇ, ਜਾਂ ਮੈਂ ਜਿੱਡੀ ਚੀਜ਼ ਸੋਚ ਰਿਹਾ ਧੀਰਜ ਉਸ ਚੀਜ਼ 'ਤੇ ਖਰਾ ਉੱਤਰ ਪਏਗਾ? ਤੋ ਪਰਮਾਤਮਾ ਦੇ ਨਾਲ ਸਾਰਿਆਂ ਨੇ ਵਧੀਆ ਕੰਮ ਕੀਤਾ, ਉਹ ਤੁਸੀਂ ਵੈਬ ਸੀਰੀਜ਼ 'ਚ ਦੇਖ ਹੀ ਰਹੇ ਹੋ। ਚਲੋ ਬਹੁਤ ਵਧੀਆ, ਅਤੇ ਸਾਡੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਅਤੇ ਮੈਂ ਅਖੀਰ ਦੇ ਵਿੱਚ ਇੱਕ ਸਵਾਲ ਪੁੱਛਣਾ ਚਾਹੂੰਗਾ ਸਾਰਿਆਂ ਨੂੰ, ਮਤਲਬ ਕਿ ਜਿਹੜੇ ਤੁਹਾਡੇ ਪਹਿਲੇ ਪਹਿਲੇ ਪ੍ਰੋਜੈਕਟ ਸੀ, ਭਾਅ ਜੀ ਨੇ ਤਾਂ ਪਿਛਲੀ ਵਾਰ ਮਾਂ ਦੀ ਜਦੋਂ ਪ੍ਰਮੋਸ਼ਨ ਦਾ ਟਾਈਮ ਅਸੀਂ ਗੱਲ ਕਰੀ ਸੀਗੀ ਉਦੋਂ ਜ਼ਿਕਰ ਕਰਿਆ ਸੀਗਾ, ਅਤੇ ਤੁਹਾਡੇ ਤੋਂ ਪੁੱਛਣਾ ਚਾਹੂੰਗੇ, ਅਤੇ ਭਾਅ ਜੀ ਲਈ ਸਵਾਲ ਆਪਾਂ ਬਦਲਾਂਗੇ ਕਿ ਤੁਹਾਡਾ ਪਹਿਲਾ ਪ੍ਰੋਜੈਕਟ ਜਿਹੜਾ ਸੀਗਾ ਉਹਦੇ ਵਿੱਚ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸੀ ਜਦੋਂ ਪਹਿਲੀ ਵਾਰ ਕੈਮਰਾ ਫੇਸ ਕਰਿਆ ਸੀਗਾ, ਅਤੇ ਤੁਸੀਂ ਉੱਥੋਂ ਤੁਹਾਨੂੰ ਕੀ ਮਿਲਿਆ ਸੀਗਾ? ਫੀਚਰ ਫਿਲਮ ਮੈਂ ਨਿਧੀ ਸਿੰਘ ਕੀਤੀ ਸੀ, ਉਸ ਤੋਂ ਪਹਿਲਾਂ ਇੱਕ ਸ਼ਾਰਟ ਫਿਲਮ ਕੀਤੀ ਸੀ ਮੈਂ, ਬ੍ਰੈਂਡ ਨਿਊ ਸੌਂਗ ਯੂਟਿਊਬ 'ਤੇ ਵੀ ਹੈਗੀ ਆ। ਉਦੋਂ ਮੈਂ ਫਸਟ ਟਾਈਮ ਮਤਲਬ ਕੈਮਰਾ ਫੇਸ ਕੀਤਾ ਸੀ, ਤਾਂ ਸਾਡੇ ਯੂਨੀਵਰਸਿਟੀ ਤੋਂ ਹੀ ਮੁੰਡਾ ਸੀ। ਅਤੇ ਉਸ ਤੋਂ ਬਾਅਦ ਜਦੋਂ ਫੀਚਰ ਫਿਲਮ ਦਾ ਸੈਟਅਪ ਜਦੋਂ ਮੈਂ ਨਿਧੀ ਸਿੰਘ ਵੇਲੇ ਦੇਖਿਆ, ਵੈਨਿਟੀ ਮਤਲਬ ਕੀ ਹੁੰਦਾ, ਵੈਨਿਟੀ ਚਲੋ ਬੈਠਣ ਦਾ ਮੌਕਾ ਨਹੀਂ ਮਿਲਿਆ ਅਸੀਂ ਜਾਣਦੇ ਨਹੀਂ ਸੀ ਉਦੋਂ, ਅਤੇ ਉਹ ਸਿੱਖਣ ਨੂੰ ਤਾਂ ਮਤਲਬ ਉਹ ਮੈਨੂੰ ਐਂ ਲੱਗਦਾ ਜਿਹੜੀ ਪਹਿਲੀ ਚੀਜ਼ ਹੁੰਦੀ ਉਹ ਤਾਂ ਬਹੁਤ ਕੁਛ ਸਿਖਾਉਂਦੀ ਆ ਤੁਹਾਨੂੰ, ਕਿਉਂਕਿ ਤੁਸੀਂ ਇੱਕ ਫਿਲਮ ਜਦੋਂ ਕਰ ਲੈਂਦੇ ਹੋ ਤਾਂ ਤੁਹਾਨੂੰ ਉਹ ਪ੍ਰੋਸੈਸ ਪਤਾ ਲੱਗ ਜਾਂਦਾ, ਉਸ ਤੋਂ ਬਾਅਦ ਡਿਟੇਲ ਚੱਲਦੀ ਰਹਿੰਦੀ ਚੀਜ਼ਾਂ ਦੀ, ਜਦੋਂ ਵੀ ਹਾਂ ਆਹ ਚੀਜ਼ ਦੀ ਡਿਟੇਲ, ਤਾਂ ਉਹ ਪਹਿਲਾ ਨਿਧੀ ਸਿੰਘ ਮੇਰਾ ਪ੍ਰੋਜੈਕਟ ਹੈਗਾ। ਤੇ ਉੱਥੇ ਦੀ ਉਦੋਂ ਦੀ ਕੋਈ ਉਦੋਂ ਦਾ ਖਾਸ ਪਲ ਜਿਹੜਾ ਮਤਲਬ ਕਿ ਤੁਹਾਡੇ ਹਮੇਸ਼ਾ ਉਹ ਫਿਲਮ ਦੇ ਵਾਸਤੇ ਯਾਦਗਾਰੀ ਰਹੇ? ਖਾਸ ਪਲ ਮੈਂ ਤੁਹਾਨੂੰ ਦੱਸਦਾ, ਬਹੁਤ ਵਧੀਆ। ਉਹਦੇ 'ਚ ਐਕਸ਼ਨ ਡਾਇਰੈਕਟਰ ਹੈਗੇ ਸੀ ਗਣੇਸ਼ ਜੀ, ਸਾਊਥ ਦੇ ਬਹੁਤ ਅੱਛੇ ਐਕਸ਼ਨ ਡਾਇਰੈਕਟਰ ਹੈ।
तो सानू हुण पता नहीं हैगा सी भी एक्शन करन लगे डम्मी दी भी वरतों करदे आ दूजा जिहड़ा स्टंट मैन हुंदा है ते उह सानू पुछदे कि तुसीं एक्शन कर लो कुलराज जी ने मारना सी सानू ते तुसीं आ एक्शन कर लोगे हुण सानू पता ही नहीं सीगा जी कर लांगे कोई चक्कर नहीं करना की आ दसो उह कहिंदे भी इदां इदां भी उह दात्री मारनगे एक मुंडे नूं नाल किरण मुंडा हैगा सी मेरा क्लासमेट ही सी उह भी डिपार्टमेंट तों उह कहिंदे भी तूं घुम के डिगना हुण पता है नहीं सी एक्शन दा उह बेचारा घुम के डिग्गिया उहदे इत्थे वज्जिया जोर दी थल्ले और बेहोश हो गया दस मिनट लई उस तो बाद मैं मेरे मगर भजना सी ते कंध एक उच्ची कंध ऐ छाल मारनी सी हुण उह चीज़ दा पता ही नहीं भी कितने छाल छाल मारन लगे पैर वज्जिया गिट्टा मुच्चिया गया बट फिर भी असी ना ऐ दिखा के नहीं आप कई बार कहते भी हाँ भी ज्यादा तो नहीं लगी नहीं लगी तो वह सीन जा करके पासे जे जोवे जने बैठे मैं तो करना तो ऐ जी हो जाइए कहता किमें मैं हूँ तो नहीं मैं पता घर जाके पता लगेगा कि सो इन्ना इंटरस्टिंग माहौल है बिल्कुल बहुत मतलब खास मोमेंट जो सट्ट वजी ना दोनों दोनों वैनिटी च कहें भी तुम चट ना वैनिटी च पै जाओ तो असी अंदरों वैनिटी देखी है बैठे दोनों जने ते पूरा ऐ फील किया भी क्या बात है वैनिटी दे विच एसी कमरा पहला मतलब के वो कहंदे कि वैनिटी जो बिठाया नहीं है ना बहाने सिर सट दे बहाने वैनिटी देखण नु मिल गई मुड़ के ठीक ही नहीं हुंदे सी ए कहंदे अजे दुख रिया है ते बलजीत भाई थोड़ा है ना डेब्यू एज अ डायरेक्टर पहली फिल्म सीरीज हैगी है ना उस तो पहला मतलब कि तुसी असिस्टेंट भी रहे एसोसिएट भी फिर स्क्रीन पे भी बहुत फिल्मों वास्ते वैब सीरीज वास्ते लिखे है ना सो थोड़ा पहला केड़ा सीगा एक्सपीरियंस लाइफ का पहला एक्सपीरियंस मेरा जदों फिल्म करते सी तो बहुत देर पहला उदों पंजाबी फिल्मों बहुत घट बनते सी तो धार्मिक फिल्म बनी सी परोपकारी भाई कन्हैया जी तो बिल्ला भाजी ने साडे सरदार जी बहुत डीसेंट परसनैलिटी उन्हां दी तो साडे पटियाला यूनिवर्सिटी तो थिएटर तो पास थ्रू गुरिंदर मान जी ने बहुत बजुर्ग ने साडे बहुत वधिया 2009 ते 10 दी गल है ते उन्होंने स्क्रिप्ट कर ली ते मैं जिवें धीरज ने दस्या पोएट्री ते मैं गज़ल वगैरह लिखदा सी ते मैनू पाजी ने बुलाया बिल्ला पाजी ने भी यार एक चीज़ लिखनी है तू लिख देंगा वो फिल्म की सिचुएशन के अकॉर्डिंग सोंग चलना सी जिहदे 18 स्टेंजे लिखे ते किन्ना वड्डा परोपकारी सिखी जिसनू जान तो प्यारी सब दे विच उसनू दिसदी रब दी जोत इलाही जी कन्हैया पाई जी कन्हैया पाई जी तो बनाया ते वो गोल्डी ने गाया सी जिन्हें गाना गाया सी विस्की की बोतल वर्गी मैं एक ते वो मेरा पहला एक जानी कि एक्सपीरियंस ही लाइफ का राइटर ना भाजी सॉरी गल कट रहे एक्सपीरियंस एक बहुत ज़्यादा मतलब कि कई बार माड़े रहने के ना स्टोरीज मतलब कि चोरी बहुत होंगी है ना या थोड़ा कोई कॉन्सैप्ट सुनाया होया कदे होया इदा कि कोई कॉन्सैप्ट किसी ने सुना मेरे ख्याल क्वेश्चन अपने आप च एक उत्तर है इतों तक पहुँचना ही बहुत वड्डी गल होंगी कि जो इन्ना कुछ होंदा फिर मैं चाहना ना कि अज वो खुलासा जहा कर दो नहीं जी कई बार के स्टोरी सुन तो बाद कहता अगो कहता यार मेरे को एक स्टोरी है इदा द इस करके बच गया क्योंकि बापू जीरा की गाइडेंस सी होर छज्जन बेली मेरे बहुत चंगे ने जिहड़े बॉम्बे ने ते मेरे ख्याल उदों पंजाब च कोई रजिस्टर्ड नहीं सी करवाउंदा चीज़ां ते मैं की करदा सी मैं कंसैप्ट डायलॉग स्क्रीन प्ले टाइटल पहला रजिस्टर्ड करा लैंदा सी ते शायद उन्होंने चीज़ा ने मैं मेरे नाल होया है ये चीज़ा मैं ऑन स्क्रीन नहीं दसांगा क्योंकि फिल्म इंडस्ट्री है नहीं फिल्म इंडस्ट्री सर किसी ना किसी जगह होया चलो बहुत कुछ होया लाइफ भी अगे भी होना भी है पर मैं कहना भी जिमें बापू जी ने पिछली गल च कहा भी हूँ कौन मिटा सकता रिटन एंड डायरेक्टेड बाय बहुत चीज़ा के लोगों के जोर लगता सब का रंग लेके आउंदी रंग भाजी मैं कहना भी सच लेट आ पर जदों आउंदा स्वाद नाल आउंदा फिर उहदी उम्र बहुत लंबी हुंदी फिर जांदा नहीं फिर जांदा फिर टाइम नहीं आ ते पाली भाई थोड़े तो अखीरला सवाल के थोड़ा कोई ऐसा बल जिहड़ा धीरज भाजी ने सवाल पूछा सीगा कि है ना पहला कोई इंसीडेंस लाइफ का शूट का मैनू मतलब मेरे लिए मैनू ये लगता यह होंगे कि जिवें हुण ना कई मैसेज भी आउंदे आ है ना बाई जी सानू दसो भी ये किवें फिल्मां च किवें आया जांदा है बई जी असी किथे ऑडिशन हुंदे आ मैनू ना मैनू मेरे कोले उहदा कोई जवाब नहीं कि मैं धीरे नूं भी एक वारी मैं कीता मैं यार बंदे नूं की जवाब देईए है ना इह कहिंदा मेरे कोल कोई जवाब नहीं मैं कहा मेरे कोल भी है नहीं असल दे विच की हुंदा कि ना मैनू इह लगदा कि थोड़ी ना माइंड दी जिहड़ी प्रिपरेशन है ना थोनू इह पता होना चाहिए कि तुसीं लाइफ च करना की है जदों थोनू इह पता लग जाए तुसीं करना की उह रस्ते फिर अपने आप बनदे आ है ना जी
मेरा उन्होंने यार दोस्तों जोड़े है मैसेज कर दो उन्होंने भी यही अपील आ कि पहला तुम पता करो कि थोड़े अंदर है कि तुम करना की चाहते हो। मेरा जोड़ा यह है कि मेरा पहली फिल्म मेरी किस्सा पंजाब सी वो बहुत छोटा जहा करैक्टर सी मेरा तो मैं हमेशा मैं लिखता भी यही हूँ कि जो कोई पुछता भी मैं यही कहना कि मेरी किस्सा पंजाब पहली फिल्म सी है ना। बहुत बहुत धन्यवाद थोड़ा सारे का जी बहुत प्यारियां गल्ला हुई हैं ते अपना टाइम देता सो कि मैं अगले सीजन तो पहला मिलेंगे आप ना पक्का पक्का शुरू कर जी अगले सीजन तो पहला दोबारा फिर मिलेंगे जी। सो कि दिल की वीडियो थे कमेंट करके जरूर दस्यो तो तख्तगढ़ जाके जरूर देखियो बिग बॉस चैनल के उत्ते जाके। सो मिलेंगे जी अगली वीडियो तो भी दियो आ गया धन्यवाद।